छोटे साहबजादे ते वजीर खान, छोटे साहबजादे दा ते वजीर खान दा मुकाबला। वैसे मुकाबला बंदा बुंदा कोई नहीं, बिल्कुल कोई नहीं बनता है जी, क्योंकि एक पासे छोटे साहबजादे है ते एक पासे वजीर खान है। बिल्कुल वजीर खान कित्थे ते छोटे सा मुकाबला नहीं गा बनता। बिल्कुल हाँ बिल्कुल जी, लेकिन पहले आप वीडियो देखने हैं कि छोटे साहबजादे ने की क्या वह, वजीर खान ने की क्या वह, होया की है। पहले आप वीडियो देखने हैं, फिर आप गलबात कर रहे हैं। गो खान साहब, बुजुर्ग औरत ते बच्चियां नु गिरफ्तार करना था साडे सिद्धांतां दे खिलाफ है। की उन्होंने सरहंद चा के कोई बगावत कीती? उन्हां दा कसूर की है? उन्हां दा कसूर है कि ओ बागी गोबिंद दी मां ते उसदे बच्चे ने, उस बागी गोबिंद ने साडी नक विच दम कर रख्या। मैं उस नु गिरफ्तार करन लई ओ उसदे परिवार नु हिरासत विच गया। पर ध्यान रहे, बच्चा ते माँ उत्ते कोई आंच नहीं आनी चाहिए। जेकर कोई ऊंच नीच हुई तो सानू मजबूरन हरफिया बयान दा दस्तावेज दिल्ली भेजना पवेगा। काजी साहब कुछ करो। पर मेरे हत्था विच कुछ तो दियो, बागी उन्हां दा बाप है, बच्चे तो नहीं। जो मैं उन्हां दी सजाए मौत दा फतवा तुहाडे हत्था विच रखदा। ए मौका मैं हथों नहीं जान देना चाहुंदा। इको तरीका है, ना थानू फतवा लैन दी लोड़ पवेगी ता ना मैनू देण दी। ते तुसी गोबिंद तो भी अपना बदला लै पाओगे। ओ किदा? जेकर बच्चियां तो साडा धर्म कबूल करवा लिया जावे ता। जदों उस दी औलाद ही साडा मजहब कबूल कर लवेगी ता उस गुरु लई इस तो वड़ी कोई होर हार हो नहीं सकती। पर मैं अपने बच्चा नाल क्यों नहीं जा सकती? बेकार दिसत ना करो माता जी, सानू जिवें हुक्म होया असी तो ओवें कर रहे हैं। चलो चलो, तुसी क्यों वक्त बर्बाद कर रहे हो? बच्चा नू नाल लेके चलो। जो करना है वो सोच लिया। तुसी वेखना जिवें तुसी चाहुंदे सी ओवें ही होवेगा। वड्डा दरवाजा बंद ते छोटा खुलिया। सिपाही बच्चियां नू लैके इत्थे आ रहे ने। साडे सिपाही सिर झुका के दरबार चाहुंगे, बच्चे भी उन्हां दी नकल करनगे। हिंद दे पीर दे बच्चे सुबह इस सरहंद नवाब वजीर खान दे सामने आउंदे सार सिर झुकाउणगे। सरहंद दे नवाब वजीर खान दा दरबार है, इत्थे कोई भी बंदा आके किसे भी गुरु दी फतेह नहीं बुला सकता। चलो बच्चो, नवाब साहब कोलो माफी मंगो, ते अदब नाल सिर चुका के सलाम करो। असीं वाहिगुरु विच ही यकीन रखदे हां, ओसे परमात्मा अगे झुकदे हां जो आत्मा दे रूप विच हर किसी दे अंदर वसदा है। ਉਸ ਤੋਂ ਬਿਨਾਂ ਸੀ ਆਪਣਾ ਸਿਰ ਹੋਰ ਕਿਸੇ ਦੇ ਸਾਹਮਣੇ ਨਹੀਂ ਝੁਕਾਉਂਦੇ। ਇਹ ਕਾਫਰਾਂ ਦੀ ਬੋਲੀ ਹੈ। ਕਾਫਰ ਉਹ ਜਿਹੜਾ ਤਲਵਾਰ ਦੀ ਨੋਕ ਤੇ ਆਪਣਾ ਧਰਮ ਕਿਸੇ ਤੇ ਥੋਪੇ। ਕਾਫਰ ਉਹ ਜਿਹੜਾ ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰੇ। ਜੋ ਇਮਾਨ ਦਾ ਪੱਕਾ ਉਹੀ ਸੱਚਾ ਮੁਸਲਮਾਨ, ਜਿਹਦੇ ਦਿਲ ਵਿੱਚ ਦਗਾ ਉਹ ਕਾਫਰ ਬੇਈਮਾਨ। ਚੰਗੇ ਲਫ਼ਜ਼ਾਂ ਵਿੱਚ ਸਾਨੂੰ ਬੇਈਮਾਨ ਕਹਿ ਰਹੇ ਹੋ? ਹੁਣ ਸਾਨੂੰ ਸਾਡੇ ਧਰਮ ਦੀ ਸਿੱਖਿਆ ਦਿਓਗੇ?
ਸਾਨੂੰ ਤਾਂ ਆਪਣੇ ਸਿੱਖ ਧਰਮ ਦਾ ਪਤਾ ਹੈ ਕਾਜ਼ੀ ਸਾਹਿਬ, ਸਾਡਾ ਧਰਮ ਕਿਸੇ ਨੂੰ ਗੁਲਾਮ ਨਹੀਂ ਬਣਾਉਂਦਾ। ਸਾਡੇ ਗੁਰੂ ਪਿਤਾ ਜੀ ਨੇ ਸਾਨੂੰ ਇਹੀ ਸਿਖਾਇਆ। ਬੱਚਿਓ, ਤੁਹਾਡੇ ਗੁਰੂ ਪਿਤਾ ਨੂੰ ਗ੍ਰਿਫਤਾਰ ਕਰਨ ਲਈ ਮੇਰੇ ਸਿਪਾਹੀ ਚਾਰੋ ਦਿਸ਼ਾਵਾਂ ਵਿੱਚ ਫੈਲ ਚੁੱਕੇ ਨੇ। ਜਿਵੇਂ ਰੋਸ਼ਨੀ ਨੂੰ ਕੋਈ ਕੈਦ ਨਹੀਂ ਕਰ ਸਕਦਾ, ਓਦਾਂ ਹੀ ਗੁਰੂ ਪਿਤਾ ਨੂੰ ਫੜਨ ਵਾਲਾ ਸੂਰਮਾ ਹਲੇ ਜੰਮਿਆ ਨਹੀਂ। ਉਹ ਚਮਕ ਹੈ ਉਹਨਾਂ ਦੇ ਚਿਹਰੇ ਤੇ ਕਿ ਲੋਕੀ ਵੇਖ ਕੇ ਆਪਣੀ ਮਰਜ਼ੀ ਨਾਲ ਚੁੱਕ ਕੇ ਸਲਾਮ ਕਰਦੇ ਨੇ। ਜੇਕਰ ਤੁਹਾਡਾ ਵੀ ਕਦੇ ਉਹਨਾਂ ਨਾਲ ਸਾਹਮਣਾ ਹੋ ਗਿਆ, ਤੁਹਾਡਾ ਸਿਰ ਵੀ ਆਪਣੇ ਆਪ ਉਹਨਾਂ ਅੱਗੇ ਚੁੱਕ ਜਾਏਗਾ। ਕੀ ਹੋਇਆ ਖਾਨ ਸਾਹਿਬ? ਗੁਰੂ ਪਿਤਾ ਦੇ ਦਰਸ਼ਨ ਹੋਏ ਲੱਗਦੇ ਨੇ। ਖਾਮੋਸ਼! ਤੁਸੀਂ ਸਾਡੇ ਕੋਲ ਰਹੋ, ਮੈਂ ਵਾਅਦਾ ਕਰਦਾ ਹਾਂ ਕਿ ਤੁਹਾਡੀ ਹਰ ਜ਼ਰੂਰਤ ਪੂਰੀ ਕੀਤੀ ਜਾਵੇਗੀ। ਵੈਸੇ ਵੀ ਹੁਣ ਤੁਸੀਂ ਜਾਓਗੇ ਕਿੱਥੇ? ਸ਼ਾਇਦ ਤੁਹਾਨੂੰ ਪਤਾ ਨਹੀਂ, ਅਨੰਦਪੁਰ ਉਜੜ ਚੁੱਕਿਆ। ਤੁਹਾਡੇ ਗੁਰੂ ਪਿਤਾ ਨੂੰ ਅਸੀਂ ਫੜ ਲੈਣਾ। ਤੁਹਾਡੇ ਦੋਨੋਂ ਵੱਡੇ ਭਰਾ ਅਜੀਤ ਤੇ ਜੁਝਾਰ ਚਮਕੌਰ ਦੀ ਲੜਾਈ ਚ ਮਰ ਜਾ ਚੁੱਕੇ ਨੇ। ਤੁਹਾਡਾ ਕੀ ਯਕੀਨ ਕਰਨਾ? ਤੁਹਾਡੀ ਤਾਂ ਨੀਅਤ ਹੀ ਠੀਕ ਨਹੀਂ ਹੈ ਖਾਨ ਸਾਹਿਬ। ਬਿਨਾਂ ਕਿਸੇ ਜੁਰਮ ਸਾਨੂੰ ਬੁਰਜ ਵਿੱਚ ਕੈਦ ਕੀਤਾ ਹੋਇਆ। ਖਾਨ ਸਾਹਿਬ ਠੀਕ ਕਹਿ ਰਹੇ ਨੇ ਬੱਚਿਓ, ਇਹਨਾਂ ਦਾ ਧਰਮ ਕਬੂਲ ਕਰੋ, ਨਹੀਂ ਤਾਂ ਆਪਣੇ ਭਰਾਵਾਂ ਦੀ ਤਰ੍ਹਾਂ ਮਾਰੇ ਜਾਓਗੇ। ਸਾਡੇ ਧਰਮ ਨੇ ਸਾਨੂੰ ਮਰਨਾ ਪਹਿਲਾਂ ਸਿਖਾਇਆ, ਇਸ ਲਈ ਸਾਨੂੰ ਮੌਤ ਦੇ ਡਰਾਵੇ ਨਾ ਦਿਓ। ਬੱਚਿਓ, ਮੌਤ ਦੀ ਨਹੀਂ ਜ਼ਿੰਦਗੀ ਦੀ ਗੱਲ ਕਰੋ, ਤੁਸੀਂ ਜੋ ਚਾਹੋਗੇ ਉਹੀ ਮਿਲੇਗਾ। ਰਹਿਣ ਲਈ ਐਸ਼ੋ ਆਰਾਮ ਤੇ ਮਹਿਲ, ਰਾਜਕੁਮਾਰਾਂ ਦੀ ਤਰ੍ਹਾਂ ਠਾਠ ਬਾਠ। ਜੇਕਰ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਮੈਨੂੰ ਯਾਦ ਕਰਵਾ ਦੇਣਾ, ਹੈ? ਯਾਦ ਦਿਲਾਉਂਦਾ? ਉਹ ਯਾਦ ਦਿਲਾਉਣਾ ਜਿਹੜਾ ਮੇਰੇ ਦਾਦਾ ਜੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਉਹਨਾਂ ਕਸ਼ਮੀਰੀ ਪੰਡਿਤਾਂ ਨੂੰ, ਜਿਨ੍ਹਾਂ ਨੂੰ ਉਹਨਾਂ ਦੇ ਧਰਮ ਪਰਿਵਰਤਨ ਲਈ ਮਜਬੂਰ ਕੀਤਾ ਜਾ ਰਿਹਾ ਸੀ। ਦਾਦਾ ਜੀ ਨੇ ਕਿਹਾ ਸੀ ਉਹਨਾਂ ਜ਼ਾਲਮਾਂ ਨੂੰ ਕਹੋ ਪਹਿਲਾਂ ਗੁਰੂ ਦਾ ਧਰਮ ਬਦਲੋ, ਜੇਕਰ ਗੁਰੂ ਨੇ ਧਰਮ ਬਦਲਿਆ ਤਾਂ ਤੁਸੀਂ ਸਭ ਵੀ ਖੁਸ਼ੀ ਖੁਸ਼ੀ ਧਰਮ ਬਦਲ ਲਵੋਗੇ। ਹਾਂ ਹਾਂ, ਯਾਦ ਹੈ। ਤਾਂ ਫੇਰ ਜਿਨ੍ਹਾਂ ਦੇ ਦਾਦਾ ਜੀ ਨੇ ਕਿਸੇ ਦਾ ਧਰਮ ਬਚਾਉਣ ਲਈ ਆਪਣਾ ਸੀਸ ਦੇ ਦਿੱਤਾ, ਤੁਸੀਂ ਉਹਨਾਂ ਦੇ ਪੋਤਿਆਂ ਨੂੰ ਆਪਣਾ ਧਰਮ ਕਬੂਲ ਕਰਨ ਲਈ ਕਹਿ ਰਹੇ ਹੋ? ਸੋਚ ਲਓ, ਕਿਤੇ ਕੋਈ ਗਲਤੀ ਤਾਂ ਨਹੀਂ ਕਰ ਰਹੇ? ਉਸੇ ਦੀ ਵਿਧਵਾ, ਮਤਲਬ ਤੁਹਾਡੀ ਦਾਦੀ ਹਾਲੇ ਜ਼ਿੰਦਾ ਹੈ। ਹੁਣ ਕੀ ਕਰਨਾ ਹੈ? ਜਾਓ ਉਸ ਨਾਲ ਜਾ ਕੇ ਸਲਾਹ ਕਰੋ, ਕੱਲ ਤੱਕ ਦੀ ਮੌਲਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਿੱਚ ਨਵਾਬ ਮਲੇਰਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ, ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ। ਤੁਹਾਨੂੰ ਪਤਾ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ? ਕੋਈ ਗਲਤੀ ਕੀਤੀ ਹੋਵੇਗੀ। ਇਹਨਾਂ ਦੇ ਭਰਾਵਾਂ ਨੇ ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ, ਇੰਨਾ ਵੱਡਾ ਵਜ਼ੀਰ ਤੇ ਇੰਨੇ ਨੀਚ ਕੰਮ, ਪਰੇ ਦਰਬਾਰ ਸ਼ਰੇਆਮ। ਗੁਸਤਾਖੀ ਦੀ ਸਜ਼ਾ ਮੌਤ ਹੈ। ਸਜ਼ਾ ਮਨਜ਼ੂਰ ਹੈ ਪਰ ਚੁੱਕਣਾ ਕਬੂਲ ਨਹੀਂ। ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ? ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ। ਬੇਖੌਫ ਜਿੰਦੇ ਹਾਂ, ਬੇਖੌਫ ਮਰਦੇ ਹਾਂ, ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ। ਸਿੰਘ? ਹਾਂ, ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਜ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ। ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ। ਇਨਸਾਫ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲਾ ਬੰਦਾ ਸਿੰਘ ਹੈ। ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ। ਯੁੱਧ ਵਿੱਚ? ਨਾ, ਉਹਨੂੰ ਕਤਲ ਨਹੀਂ, ਕੁਰਬਾਨੀ ਕਹਿੰਦੇ ਨੇ। ਤੁਸੀਂ ਉਸ ਨੂੰ ਕਤਲ ਕਹਿ ਕੇ
ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰ ਰਹੇ ਹੋ। ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹ ਤੇ ਪਰਦਾ ਨਹੀਂ ਪਾ ਸਕਦੇ। ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬ ਮਲੇਰ ਕੋਟਲਾ ਤੈਅ ਕਰਨਗੇ ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ। ਦੱਸੋ ਫਿਰ ਨਵਾਬ ਸਾਹਿਬ, ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਣਾਂ ਨੂੰ? ਮੈਂ ਗੋਬਿੰਦ ਕੋਲੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਂਗਾ, ਪਰ ਮੈਦਾਨੇ ਜੰਗ ਵਿੱਚ। ਇਹ ਮੇਰੇ ਗੁਨਾਹਗਾਰ ਨਹੀਂ ਹਨ। ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ। ਵਾਹ, ਕੀ ਬਾਤ! ਮੈਂ ਚਾਹੁੰਦਾ ਹਾਂ ਇਨਸਾਨੀਅਤ ਦੇ ਨਾਤੇ ਗੋਬਿੰਦ ਦੀ ਮਾਂ ਤੇ ਉਹਦੇ ਬੱਚਿਆਂ ਨੂੰ ਰਿਹਾ ਕਰ ਦਿੱਤਾ ਜਾਵੇ। ਨਵਾਬ ਸਾਹਿਬ, ਤੁਸੀਂ ਅੱਜ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ। ਮੈਂ ਵੀ ਇਨਸਾਫ ਵਿੱਚ ਯਕੀਨ ਰੱਖਦਾ ਹਾਂ। ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖੁਆਇਸ਼ ਦੇ ਮੱਦੇਨਜ਼ਰ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ, ਪਰ ਮੈਂ ਇਹਨਾਂ ਕੋਲੋਂ ਇਹ ਤਾਂ ਪੁੱਛ ਲਾਂ ਕਿ ਇਹ ਆਜ਼ਾਦ ਹੋ ਕੇ ਕੀ ਕਰਨਗੇ? ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ ਤੇ ਜਿਹੜੀਆਂ ਸਿੰਘਾਂ ਦੀਆਂ ਆਉਣ ਵਾਲੀਆਂ ਨਸਲਾਂ ਕਰਨਗੀਆਂ। ਕੀ? ਆਖਰੀ ਸਾਹ ਤੱਕ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਾਂਗੇ। ਓ ਕਿਵੇਂ? ਅਸੀਂ ਆਪਣੇ ਗੁਰੂ ਪਿਤਾ ਦੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ। ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਾਗੀ ਇਰਾਦੇ? ਜਿਹੜਾ ਇਹਨਾਂ ਦਾ ਬਾਗੀ ਬਾਪ ਸਾਡੇ ਖਿਲਾਫ ਕਰ ਰਿਹਾ ਹੈ ਉਹੀ ਹੈ ਬਾਗੀ ਬੱਚੇ ਕਰਨਾ ਚਾਹੁੰਦੇ ਨੇ। ਹੁਣ ਦੱਸੋ ਦਰਬਾਰ ਵਿੱਚ ਬੈਠੇ ਕਾਜ਼ੀਓ ਤੇ ਵਜ਼ੀਰੋ ਕਿ ਮੁਗਲੀਆ ਸਲਤਨਤ ਦੇ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ ਰਾਏ ਹੈ? ਖਾਨ ਸਾਹਿਬ, ਹੁਣ ਤਾਂ ਸਭ ਦੀ ਰਾਏ ਇੱਕੋ ਹੀ ਹੋ ਸਕਦੀ ਹੈ। ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ। ਸੁੱਚਾ ਨੰਦ, ਜ਼ੁਬਾਨ ਨੂੰ ਲਗਾਮ ਦੇ। ਮਜ਼ਲੂਮਾ ਦੇ ਉਹ ਦੋਸਤ ਨੇ ਕੀ ਉਹਨਾਂ ਦੀ ਪਹਿਚਾਣ ਹੈ? ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ। ਸ਼ੁਕਰਗੁਜ਼ਾਰ ਅਸੀਂ ਤੁਹਾਡੇ ਕੈਦੀਆਂ, ਨਹੀਂ ਤਾਂ ਸੌ ਗੁਰੂ ਪਿਤਾ ਦੀ ਹੁਣ ਤੱਕ ਤੇਰਾ ਸਿਰ ਮੋਢੇ ਤੋਂ ਡਿੱਗ ਚੁੱਕਾ ਹੋਣਾ ਸੀ। ਬਸ, ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। ਬਾਗੀ ਗੁਰੂ ਦੇ ਬਾਗੀ ਬੱਚੋ, ਸਾਡਾ ਧਰਮ ਕਬੂਲ ਕਰੋ ਜਾਂ ਬੇਰਹਿਮੀ ਨਾਲ ਮਰਨ ਲਈ ਤਿਆਰ ਹੋ ਜਾਓ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਬਨਾ ਕੀ ਰਹਿਣ ਕਾ, ਤੋ ਆਓ ਹਮਾਰੇ ਪਾਸ। ਕਾਜ਼ੀ ਸਾਹਿਬ, ਫਤਵਾ। ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ। ਕਿੱਥੇ ਜਾ ਰਹੇ ਹੋ ਮਾਤਾ ਜੀ? ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿੰਨ ਦਿੱਤਾ ਜਾਵੇ। ਯਾਰ, ਇਸ ਹਕੂਮਤ ਨੂੰ ਕਹਿਰ ਤੋਂ ਬਚਾ। ਛੋਟੇ ਸਾਹਿਬਜ਼ਾਦੇ, ਤੁਹਾਨੂੰ ਸਹੀ ਗੱਲ ਦੱਸਾਂ, ਇਹਨਾਂ ਦਾ ਜੋਸ਼, ਇਹਨਾਂ ਦਾ ਜਜ਼ਬਾ, ਜਿਹੜੇ ਜਜ਼ਬੇ ਦੇ ਨਾਲ ਪੇਸ਼ ਹੋਏ, ਜਿਹੜੀ ਜਿਹੜੀ ਇਹਨਾਂ ਨੇ ਗੱਲਾਂ ਕੀਤੀਆਂ, ਬਿਲਕੁਲ ਵੈਸੇ ਜੋਸ਼ ਮਹਿਸੂਸ ਹੁੰਦੇ ਆ, ਐਸੇ ਬਹਾਦਰ। ਬਿਲਕੁਲ ਹਾਂ ਜੀ। ਹਾਂ, ਵੈਸੇ ਮੈਨੂੰ ਤੇ ਜਦੋਂ ਦਰਬਾਰ ਦੇ ਵਿੱਚ ਆਏ ਨਾ, ਤੇ ਦਰਬਾਰ ਦੇ ਵਿੱਚ ਜਦੋਂ ਐਂਟਰ ਹੋਏ ਤੇ ਉਹਨਾਂ ਨੇ ਕਿਹਾ ਝੁਕੋ, ਉਹ ਝੁਕੇ ਨਹੀਂ ਹੈ। ਬੜਾ ਜਦੋਂ ਉਹਨਾਂ ਨੂੰ ਇੱਕ ਆਫਰ ਕਰਾਈ ਉਹਨਾਂ ਨੇ ਕਿ ਭਾਈ ਤੁਹਾਨੂੰ ਜਿਹੜੀ ਚੀਜ਼ ਤੁਸੀਂ ਕਹੋਗੇ ਅਸੀਂ ਤੁਹਾਨੂੰ ਦੇਵਾਂਗੇ। ਬਿਲਕੁਲ ਜੀ। ਵੀ ਤੁਸੀਂ ਇਹ ਕਰੋ ਕਿ ਤੁਸੀਂ ਸਾਡੇ ਕੋਲ ਰਹਿ ਲਓ, ਇੱਥੇ ਇਸਲਾਮ ਕਬੂਲ ਕਰ ਲਓ, ਐਸ਼ੋ ਆਰਾਮ ਜਿਹੜਾ ਤੁਹਾਨੂੰ ਦਿਆਂਗੇ, ਜੋ ਤੁਸੀਂ ਮੰਗੋਗੇ ਤੁਹਾਡਾ ਹੁਕਮ ਮੰਨਿਆ ਜਾਏ। ਲੇਕਿਨ ਇਹ ਹੈ ਕਿ
तलवार के जोर से इस्लाम नहीं फैलाया जा सकता। तो उन्होंने बड़ा सोहना जवाब दिता, उन्होंने कहा भी गुरु तेग बहादुर की उन्होंने गल दसी उन्होंने भी तुम उन्होंने कह रहे हो जिन्हें अपना दीन जोड़ा है किसी का दीन बचाने लिए अपनी जान देती ही उनके पोते हैं। क्या गल्लां सुन के एक जोश ते बड़ा जज्बा एक मतलब किस तरह का होंदे आ कि छोटे जे बच्चे पहले नंबर ते वजीर खान दा छोटे साहिबजादे दा मुकाबला ही कोई नहीं, मुकाबला ही कोई नहीं। जदों मुकाबले दे उत्ते आए है ते कौन जितया? बिल्कुल। अच्छा एक एक होर गल साढ़े जेन दे विच इही हुंदा कि अजकल माल दौलत बिल्कुल पैसा आ जाए तो बंदा जित जांदा। बिल्कुल बिल्कुल बिल्कुल, बंदा किसी नू हरा दवे किसी नू मार दवे किसी नू खत्म कर दवे तो बंदा जित गया। बिल्कुल नहीं, यह कोई जित नहीं है। छोटे साहबजाद ने गुरु गोबिंद सिंह जी ने दुनिया नू मैसेज की दिता वा जंग जित जाना जंग हार जाना है बड़ा पैसा बड़ा माल बड़िया गड्डिया ये चीजां बंदे दे कोल आ जाना ये कोई कामयाबी नहीं है। कोई कामयाबी नहीं, बिल्कुल नहीं जी। छोटे साहबजादे चाहते तो एक मिनट अपने हर चीज ले सकते थे अपना वड्डे महल वड्डिया कोठिया। अच्छा इस तो पहले आनंदपुर साहब दे विच इन्हां दा मतलब के बड़ा वड्डा एक किला सीगा, हाथी घोड़े दुनिया दी हर शय सीगी। लेकिन गल ये है कि दुनिया नू मैसेज की दिता वै, गल ते इत्थे आके मुकदी है। दुनिया नू मैसेज सिर्फ इको ही दिता वै, तुहाडी जान जांदी है जावे, अच्छा तुहाडा माल जांदा जावे, तुहाडी औलाद जांदी है जावे, लेकिन हक दा साथ नहीं छड्डना। कामयाब वजीर खान होया वे कि छोटे साहबजादे हुए, कामयाब वो है जिहड़ा हक दे उत्ते खलोता, हक दे उत्ते नवाब मलेरकोटला। नवाब मलेरकोटला क्या बात है। अच्छा ये नवाब मलेरकोटला जिहड़ा हां दा नारा मारे ना इसे करके ही अज लोग नवाब मलेरकोटला दे मुसलमाना दे नाल सिख लोग इन्नी ज्यादा मुहब्बत करदे आ, इहो चीज मुहब्बत करदे आ। बिल्कुल भी ये उन्होंने आख्या भी एक अच्छा इंसान ही सच्चा मुसलमान हो सकदा है। बिल्कुल ते नवाब मलेरकोटला ने साबित कीता उत्थे। और अज भी मलेरकोटला दे विच सिख ते मुसलमान इकट्ठे हर त्योहार मनांदे, भाईचारा वै भाईचारा वै बड़ा वड्डा भाईचारा वै, दुनिया दी मिसाल मिलदी नहीं। बिल्कुल बिल्कुल ते इहो ही चीज है, इहो ही। अच्छा इस्लाम कोई भी धर्म है तलवार दे जोर दे उत्ते हो ही नहीं गा सकदा, नहीं हो सकदा। बिल्कुल नाले वजीर बच्चियां नू सजा दे ही नहीं गा सकदा। बिल्कुल जी बिल्कुल हां जी, ये बच्चियां नू सजा देना, लेकिन अगो फिर जो बच्चियां ने दुनिया नू मैसेज दिता वो भी उही है कि तुहाडा माल जांदा जावे, तुहाडी औलाद जांदी जावे, तुहाडी कोई शय जांदी जावे, लेकिन हक दा साथ छड्डो, हक ते रहो, इहो ही कामयाबी है। इहो कामयाबी बस, इहो। बाकी वीडियो देख के ते एक बड़ा जोश एक बड़ा जज्बा महसूस होंदिया सीगा, वैसे क्या बहादरी है। बिल्कुल जी, बाकी मिलने हैं तुम्हें अगली वीडियो वास्ते, जो असं मुसलमान ने अद्धी नज़र में जो समझने से वो तुम दस दो, बाकी ही ख्याल है ताड़ी किराए तुम एक मिनट बुक्स लाजमी दसो। मिलने हैं तुम अगली वीडियो वास्ते, इजाजत चाहते हैं, अल्लाह अल्लाह हाफिज़।